पंजाब अमन शांति और हिंदू सिख भाईचारक सांझ की मजबूती लई पार्टी पूरे पंजाब के अंदर 6 जून का कार्यक्रम रद्द कर रही है, निरस्त कर रही है। पूरे पंजाब च शिवसेना बाला साहब ठाकरे का कोई भी कार्यक्रम नहीं होगा। 6 जून नूं जिहड़े कुछ गलत संगठन जिहड़े 6 जून नूं अपने रोटियां सेकण लई प्रोग्राम करते हैं, वह प्रोग्राम का असीं विरोध भी करांगे। तो साडा 6 जून का इस बार कोई प्रोग्राम नहीं होगा। उत्थे ही पार्टी ने ऐलान किया कि जिहड़ा पंजाब च अमन शांति और हिंदू सिख भाईचारक सांझ की मजबूती लई पार्टी पूरे पंजाब के अंदर 6 जून का कार्यक्रम रद्द कर रही है, निरस्त कर रही है। पूरे पंजाब च शिवसेना बाला साहब ठाकरे का कोई भी कार्यक्रम नहीं होगा। जिहड़े श्री अकाल तख्त साहब के जथेदार साहब ने एक बयान जारी किया हथियारों को प्रमोट करने वाला, यह भी निंदन योग है। पंजाब दे विच अमन भाईचारे की गल करनी चाहिए है। धार्मिक दे एडी सर्वोच्च पदवी से बैठ के जिहड़े भी साडे संत महापुरश ने उन्होंने इस तरीके के बयान नहीं देने चाहिए जिहदे नाल पंजाब का नौजवान गुमराह हो। दूसरी गल जिहड़ी 6 जून की चल रही है, हर हिंदू जथेबंदी जिहड़ी कहिंदी है 6 जून नूं आपणियां रोटियां सेकण दा प्रोग्राम बना लैंदी है कि 6 जून दे विच ना दा कोई 6 जून नूं किसे दा जन्मदिन हैगा, ना ही किसे दा कोई उस दिन शहीदी दिवस हैगा। तो ये जिहड़ा काम लोग कर रहे है ये सिर्फ भाईचारे नूं पाड़न वास्ते करदे है, उस दिन कोई इदां दा प्रोग्राम नहीं हैगा। तो मैं सरकार नूं बेनती करदा हाँ कि इहो जिहे प्रोग्राम ते बिल्कुल नकेल कसनी चाहीदी है। ये 6 जून का प्रोग्राम नहीं होना चाहिए। बाला साहब ठाकरे इस प्रोग्राम दे जो भी अगर इन कोई हिंदू जथेबंदी अगर इस प्रोग्राम करती है तो सिखा दे नाल बराबर मोढ़े नाल मोढ़ा ला के इस प्रोग्राम रोकन की कोशिश करो। स्वागत है दोस्तों तुहाडा अपना साझा पंजाब टीवी ते, मैं भुपिंदर सिंह सज्जन। दोस्तों तुसीं सुनिया जी शिवसेना बाल ठाकरे दे इन आगूआं दा कहना है कि जिहड़े शिवसेना दे आगू साडी शिवसेना दे नां दे उपर पंजाब दे विच काम करदे ने भी उहनां दे करके सानू भी बहुत नुकसान झलणा पैंदा, साडे अक्स नूं ढाह लगदी है भी साडा उहनां दे नाल कोई वाह वास्ता नहीं हैगा। वह पंजाब दे माहौल नूं खराब करन दा कारण बणदे ने, जिहड़ी आपसी भाईचारक सांझ वा भी उहनूं भी वह तोड़न की वजह बणदे ने। सो इस तों इलावा होर भी काफ़ी गल्लां बातां उहनां ने कीतियां ने, तुसीं सुणिया। दरअसल उन्होंने प्रैस कॉन्फ्रेंस की सी पिछले दिन ही, उन्होंने प्रैस कॉन्फ्रेंस करके सारा कुछ आख्या है। मैं थोड़े इतने दस देना चाहता, कई शायद यह लगूंगा कि शायद इन्ह का कहना है कि जोड़े पंजाब शिवसेना के कुछ लोग है जोड़े अपने आप शिवसेना का आगू अखवाते हैं, कोई जिला प्रधान अखवा, कोई पंजाब का प्रधान अखवा, और उन्होंने खास करके जो सिख दिन मना 6 जून का उदों यह हों कि असी पंजाब कोई ना कोई मार्च कड़ा, तिरंगा मार्च कड़ा, संत जरनैल सिंह खालसा भिंडर वालों का असी पुतला फूकेंगे। सो इस किस्म दे वल्लों गल्लां बातां कीतियां जांदियां ने। सो इत्थे कई जने शायद ये सोचणगे कि लै वी आह वधिया हो गया भी शिवसेना बाल ठाकरे दे इन्हां आगूआं ने भाई शायद उन्हां दा इस करके विरोध किया हैगा कि ये सिखां दे नाल पंगे लैंदे ने। दरअसल इंज है नहीं है, उन्हां दा कहना हैगा कि ये नहीं हैगा कि जो सिख संघर्ष सीगा जो उन्हां समें विच जून 84 नूं जो कुछ वापरिया भी जिहड़े लोग अपने हकी मंगां दे वास्ते संघर्ष करदे सीगे भी ये उन्हां नूं सपोर्ट करदे आ, इवें दी गल कोई नहीं हैगी। इन्हां दा तां सगों ये कहना हैगा कि भाईचारक सांझ नूं सट वजदी है कि पहला ही पंजाब ने बहुत कुछ हंडा लिया हैगा। इन्हां दा ये कहना हैगा कि पंजाब ने तां पहला ही बहुत कुछ इदां दा माड़ा हंडा लिया हैगा, असीं नहीं चाहुंदे हैगे कि पंजाब दे विच हिंदू सिख दे जिहड़ा 9 मास वाला रिश्ता हैगा वह किसी ना किसी तरीके खराब हो, भी असी ये नहीं चाहते हैगी। इन्हों का यह कहना आ, सो इन्हों का यह नहीं कहना है कि जोड़ा सिख संघर्ष है वह वाजब है, या जोड़े सिखा के खिलाफ इस किस्म की बयानबाजी करते हैं, जी कोई कोई ना कोई पोस्टर बना के शेयर करता है सोशल मीडिया के उपर कि असी संत भिंडर वाल पुतला फूकेंगे। सिर्फ इन्हों का यही कहना कि असी उन्होंने कहना चाहते कि तुम भाई ऐतकी यह काम ना करो। इन्हों का यह भी कहना है कि 6 जून वाले दिन साडा कोई प्रोग्राम किसी तरह का भी नहीं हैगा, इन्हों का यह कहना हैगा। सगो इन्होंने तो यह भी गल आखी हैगी कि जो बीते दिन आप सारे जानते हैं कि जथेदार ज्ञानी हरप्रीत सिंह होरां ने जो आख्या कि सिख नौजवान तैयार बर तैयार होण और सिख नौजवान अपने कोल लाइसेंसी आधुनिक हथियार रखण समा बहुत खराब आ रहा है। सो इन्होंने तो इस गल के उपर भी टिप्पणी की है। इन्हों का कहना हैगा इन आगूआं का कि उन्होंने ये नहीं सी कहना चाहिए, सारी प्रैस कॉन्फ्रेंस के उन्होंने उन्होंने कहना कि उन्होंने इदा नहीं कहना चाहिए कि भाई कल्ले सिख, हाँ ये कह सारे पंजाबी इदा कहेंदे, पर मैं मेरे मन च एक सवाल आ रहा है भी जे वो इस गलते इतराज़ जाहर करते हैं भाई उन्होंने इंज नहीं सी कहना चाहिए भाई सिख अपने कोल वधिया हथियार रखण भी समा माड़ा आ रहा भी सारियां नूं कहना चाहिए सीगा। तो मैं मेरे मन च ख्याल ये आ रहा है कि जदों इस किस्म की ही गल जिहड़ी ज्ञानी हरप्रीत सिंह ने आखी है
इस किस्म की ही गल कोई होर जथेबंदी जिहड़े हिंदुओं की अपने आप में कोई वड्डी जथेबंदी अखवाउंदी है या जिहड़े अपने आप में कुछ होर हिंदू आगू अखवाउंदे ने जदों वह इदां दी गल करदे ने कि हिंदू मोबाइल छड के ते अपने कोल वधिया हथियार रखण तां उस वेले फिर ये नहीं बोलते हैं ये नहीं कहते हैं कि वह कल्ले हिंदुओं ही हथियार रखने वास्ते क्यों कहते हैं। सो उस वेले जरूर इं लगता है कि एक दोगली जी गल की जा रही है लेकिन ऐतकी जो इन्होंने साफ किया है कि 6 जून वाले दिन साडा किसी भी तरह का कोई प्रोग्राम नहीं है। सो इन्होंने साफ किया है कि जिहड़े पंजाब दे विच शिवसेना के नाम के उपर कुछ लोग काम करते हैं भई साडा उन्हां दे नाल कोई वाह वास्ता नहीं है। और मैं तो इतों तक भी चाहना है कि पंजाब की सरकार नू लिख के देन बकायदा कि भाई साढ़े नाँ के उपर ये लोग पंजाब दे विच जो माहौल खराब करने की वजह बनते हैं पंजाब दे विच हिंदू सिख या होर वक वक कम्यूनिटी के जिहड़े लोग हैगे आ भी उन्हां विच आपसी भाईचारक एक जिहड़ी सांझ हैगी आ माड़ी मोटी जिहड़ी बची हुई आ भी उहनूं भी खत्म करन दे उपर लगे हुए ने साडा नाँ वरत के शिवसेना। तो इस करके भाई पंजाब की सरकार को असं कहना चाहते हैं कि इन्हों नत्थ पा लो भी साडा इन्हों दे नाल कोई वाह वास्ता नहीं है। सो आप उम्मीद करते हैं कि इन्हों इदां दा भी जरूर करना चाहिए है बकायदा पंजाब की सरकार को यह लिख के दे दें कि साडा इन्हों दे नाल कोई वाह वास्ता नहीं है। आप सारे जानते हैं कि पिछले जो पटियाले घटना वापरी है पटियाले का एक आगू सगा शिवसेना का ही हरीश सिंगला मैं हरीश सिंगला नाल उदों इंटरव्यू भी की घटना वापरन तो पहला जो को पोस्टर जारी किया उदों भी असं जी खालिस्तान विरोधी मार्च कढ़ांगे ये सारा कुछ हुआ। उस तो बाद सारे जानते आप देखिया कि पटियाले कि माहौल खराब होया कि ज़्यादा एक बार पंजाब का माहौल हाले तक भी उन्होंने बहुत सारे लोग इदा के है दुबले इधरों सिख खालसा पंथ वाले पास ज़्यादा नौजवान है जिन्हों के उपर मुकदमे दर्ज होए वो हले भी जेलों के वा किसी की जमानत नहीं हुई कोई कुछ तो कोई कुछ। सो इदा के हालात बने उदों तो लैके हाले तक लगातार वो चली जा रहा है और उस तो बाद जे किसी की जमानत हो भी जाऊँगी तो किन्ने साल पता नहीं किन्ना समा उन्होंने कोर्ट कचहरियों के चक्कर आ सारा कुछ करना पैना है कदी बदौलत भला हरीश सिंगला की बदौलत यह सारा कुछ वापरिया। और मैं तो बड़ा इस गल के सगा भी बहुत चंगी गल भी हुई एक उन्होंने समय के चंगी गल हुई कि हरीश सिंगला इन्हों शिवसेना वाले ने आख दिता सगा कि भाई हरीश सिंगला वालों जड़ा ये प्रोग्राम दिता गया है ना असं खालिस्तान विरोधी मार्च करा भी यदा निजी है इन्होंने बकायदा उतों के एस एस पी साहब न लिख के देता सगा अपने लैटर हैड के उपर कि साडा इन्हों के ये कोई वाह वास्ता नहीं है साडा कोई प्रोग्राम नहीं है ये प्रोग्राम यदा निजी आ भी वो ये जिम्मेवार होगा भाव कि हरीश सिंगला ही वो जिम्मेवार होगा। हरीश सिंगला दे नाल फिर मैं इंटरव्यू भी की सी उस तो बाद मामला बहुत ज़्यादा भखिया सारा कुछ वापरिया। आप सारे जानते हैं कि समय की सरकार ने जां प्रशासन ने समा रहिंदिया हरीश सिंगला नत्थ नहीं पाई जे पा ली होंगी तो जे कोई कार्रवाई ढुकमी वो खिलाफ़ हो गई होंगी तो ये इतों तक नौबत ना जाती जितों तक नौबत फिर पटियाले दे विच गई। सो यही गल हैगी आप बार बार ये गल कहने एक पत्रकार होने के नाते भी कि जिस सूबे दे विच आप रहने जिस मुल्क दे विच रहने कि उतों का माहौल किदां वधिया रह सकता हैगा। सो जे हालात माड़े हो जाण फिर उन्हां हालातों के उपर कोई अफसर कहे कि मैं थोड़ा बहुत कंट्रोल जहा कर रहा सगा जी मैं स्थिति बिगड़न नहीं दिती मैं माहौल बहुत ज़्यादा मतलब माहौल बहुत ज़्यादा खराब होने तो बचा लेना यह भी एक बहादुरी है पर माहौल खराब हो ही नहीं सी सकदा कई का यह कहना हैगा कि माहौल खराब हो ही नहीं सी सकदा जे हरीश सिंगला नू ते पंजाब दे आ जिहड़े उंगलां दे पोटियां दे गिणे जा सकदे आ भी आ कुछ कु लोग जिहड़े हैगे जे प्रशासन ते सरकार समा रहिंदियां उहनां नू नत्थ पा लवे। हुण आपां गलबात करदे आ शिवसेना दे इन्हां आगूआं दे बारे जिन्हां नू इत्थों दी हकूमत ने गनमैन सिक्योरिटियां मुहैया करवाईआं होईआं ने। हुण सोच के देखो किड्डी हैरानी दी गल हैगी मैं पंजाब सरकार सरदार भगवंत मान उन्होंने भी कहना चाहना है कि तुसी देखो शिवसेना बाल ठाकरे उन्होंने खुद ये गल कहती हैगी उन्होंने कहना है कि जिहड़े आ पंजाब दे विच साडे नां दे उपर भई साडा इन्हां दे नाल कोई वाह वास्ता नहीं हैगा बावजूद इहदे सरकार ने उन्होंने सुरक्षा क्यों दिती हुई है जिहड़े सुरक्षा लैके सिक्योरिटी लैके उन्होंने सिर दे उपर फिर बदमाशी खिलारदे ने पंजाब दा माहौल खराब करन दी वजह बणदे ने सिखां नू चढ़ाउंदे ने किदां भला। हुण 6 जून का जिहड़ा दिन हैगा आपां सारे भली भांत जाणदे आ कि 6 जून नू सिखां दे मुकद्दस अस्थान दे उपर उस वेले दी सरकार दे वल्लों टैंकां ते तोपां दे नाल फौज भेज के ते उत्थे हमला कीता करवाया गया सारा कुछ आपां सारे जाणदे हैगे आ। और जे सख्ता सख्ते को मारे तां मन रोस ना होई जदों उधर मूहरे लड़न वाले जिहड़े सीगे समें दी हकूमत दे नाल फौज दे नाल भिड़न वाले उह भिड़े उह शहीद भी होए इधरों भी मारे गए सारा कुछ वापरिया आपां सारे ही जाणदे हैगे आ।
सो उस गल का कौम नूं कोई रोस नहीं हैगा भी अपने हकां दी खातर सिर दे उपर कफन बन के मैदान जंग दे विच कुदन वाले भी जे वह उस मैदान जंग दे विच मारे गए शहीद हो गए भी कौम नूं उहदा कोई रोस नहीं हैगा जे सख्ता सख्ते को मारे तां मन रोस ना होई पर सिख कौम नूं इस गल का एक दुख एक पीड़ा हुंदी है कि उन्हां समें दे विच 38 वरे पहला 38 वरे पहला वापरे इस वड्डे घल्लूघारे दे विच जून 84 दा जिहड़ा घल्लूघारा सीगा उहदे विच बेगुनाह सिख संगतां जिन्हां दा किसे भी तरह कोई कसूर है ही नहीं सीगा ना वह जिहड़े लड़न वाले सीगे भारत की फौज दे नाल ना उहनां दे नाल सीगे आम सिख संगतां दर्शन दीदारे करन वास्ते जिहड़ियां गईयां होईयां सी उहनां नूं भी नहीं सी बख्शिया गया छोटे छोटे मासूम बच्चे उहनां नूं भी नहीं बख्शिया गया भला उहनां दा की कसूर सीगा ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ ਹੁਣ ਸਿੱਖ ਕੌਮ ਨੇ ਅਤੇ ਆਪਣਾ ਉਹ ਦਰਦ ਆਪਣੀ ਪੀੜਾ ਗੁਰੂ ਦੀ ਹਜ਼ੂਰੀ ਵਿੱਚ ਉੱਥੇ ਖੜ੍ਹੇ ਹੋ ਕੇ ਤਖ਼ਤ ਅਕਾਲ ਦੇ ਸਨਮੁੱਖ ਸਿੱਖ ਕੌਮ ਨੇ ਤਾਂ ਉਹਨਾਂ ਸ਼ਹੀਦਾਂ ਨੂੰ ਚੇਤੇ ਕਰਨਾ ਹੁੰਦਾ ਆਪਣੇ ਸ਼ਹੀਦਾਂ ਨੂੰ ਜਿਹਨਾਂ ਨੇ ਆਪਣੀਆਂ ਹੱਕੀ ਮੰਗਾਂ ਦੇ ਵਾਸਤੇ ਸੰਘਰਸ਼ ਲੜਿਆ ਅਤੇ ਹੱਸਦਿਆਂ ਉਹਨਾਂ ਨੇ ਸ਼ਹਾਦਤਾਂ ਦੇ ਜਾਮ ਪੀਤੇ ਇੱਕ ਤਾਂ ਕੌਮ ਨੇ ਉਹਨਾਂ ਨੂੰ ਚੇਤੇ ਕਰਨਾ ਹੁੰਦਾ ਦੂਜਾ ਸਿੱਖਾਂ ਨੇ ਉੱਥੇ ਜਾ ਕੇ ਆਪਣੀ ਉਸ ਯਾਦ ਨੂੰ ਤਾਜ਼ਾ ਕਰਨਾ ਹੁੰਦਾ ਹੈਗਾ ਸਿੱਖਾਂ ਨੇ ਉਹਨਾਂ ਨੂੰ ਵੀ ਚੇਤੇ ਕਰਨਾ ਹੁੰਦਾ ਹੈਗਾ ਉਹਨਾਂ ਆਮ ਬੇਗੁਨਾਹ ਸਿੱਖ ਸੰਗਤਾਂ ਨੂੰ ਜਿਹਨਾਂ ਦਾ ਕੋਈ ਕਸੂਰ ਜਿਹੜੇ ਸਿਰਫ ਉੱਥੇ ਦਰਸ਼ਨ ਦੀਦਾਰੇ ਕਰਨ ਵਾਸਤੇ ਗਏ ਹੋਏ ਸੀਗੇ ਜਿਹਨਾਂ ਦੇ ਨਿਹੱਥੇ ਸੀਗੇ ਜਿਹਨਾਂ ਦੇ ਹੱਥਾਂ ਵਿੱਚ ਕੋਈ ਹਥਿਆਰ ਨਹੀਂ ਸੀਗੇ ਜਿਹੜੇ ਇਸ ਮਨਸ਼ਾ ਦੇ ਨਾਲ ਨਹੀਂ ਗਏ ਸੀਗੇ ਕਿ ਅਸੀਂ ਭਾਈ ਇਸ ਧਿਰ ਦੇ ਨਾਲੋਂ ਆ ਜਿਹੜੀ ਸੰਘਰਸ਼ ਕਰ ਰਹੀ ਆ ਸਿਰ ਦੇ ਉੱਪਰ ਕਫਨ ਬੰਨ ਕੇ ਅਤੇ ਅਸੀਂ ਸਮੇਂ ਦੀ ਹਕੂਮਤ ਦੇ ਨਾਲ ਜੂਝਣਾ ਆ ਮੈਦਾਨ ਜੰਗ ਦੇ ਵਿੱਚ ਉਹ ਇੱਦਾਂ ਨਹੀਂ ਸੀ ਗਏ ਹੋਏ ਬੇ ਉਹਨਾਂ ਨੂੰ ਵੀ ਮਾਰ ਦਿੱਤਾ ਗਿਆ ਸੋ ਸਿੱਖਾਂ ਨੇ ਉਹਨਾਂ ਨੂੰ ਚੇਤੇ ਕਰਨਾ ਹੁੰਦਾ ਸੋ ਤੁਸੀਂ ਵੇਖ ਕੇ ਦੇਖੋ ਵੀ ਇੱਕ ਕਮਿਊਨਿਟੀ ਦੇ ਲੋਕ ਉਹਨਾਂ ਸਮਿਆਂ ਉਹਨਾਂ ਦਿਨਾਂ ਦੇ ਵਿੱਚ ਕਿਹੋ ਜਿਹੇ ਮਾਹੌਲ ਦੇ ਵਿੱਚੋਂ ਜਾਂ ਕਿਹੋ ਜਿਹੀ ਪੀੜਾ ਦੇ ਵਿੱਚੋਂ ਗੁਜ਼ਰ ਰਹੇ ਹੁੰਦੇ ਆ ਔਰ ਉਹਨਾਂ ਦਿਨਾਂ ਦੇ ਵਿੱਚ ਜੇ ਕੋਈ ਇੱਦਾਂ ਵੱਡੇ ਵੱਡੇ ਪੋਸਟਰ ਬਣਾ ਕੇ ਸੜਕਾਂ 'ਤੇ ਲਾ ਦੇਵੇ ਸੋਸ਼ਲ ਮੀਡੀਆ ਦੇ ਉੱਪਰ ਸ਼ੇਅਰ ਕਰੇ ਅਸੀਂ ਅੱਤਵਾਦ ਵਿਰੋਧੀ ਮਾਰਚ ਕਰਾਂਗੇ ਅਸੀਂ ਤਿਰੰਗਾ ਮਾਰਚ ਕਰਾਂਗੇ ਆਹ ਸਾਰਾ ਕੁਛ ਉਦੋਂ ਵੀ ਵਾਪਰਿਆ ਸੀਗਾ ਜੂਨ 84 ਦੇ ਵਿੱਚ ਵੀ ਵਾਪਰਿਆ ਸੀਗਾ ਜੂਨ 84 ਘੱਲੂਘਾਰਾ ਹੋਣ ਤੋਂ ਪਹਿਲਾਂ ਵੀ ਵਾਪਰਿਆ ਸੀਗਾ ਕੀ ਹੋਇਆ ਸੀ ਭਲਾ ਆਪਾਂ ਸਾਰੇ ਜਾਣਦੇ ਹਾਂ ਵੈਲਕਮ ਟੂ ਇੰਡੀਅਨ ਆਰਮੀ ਕਿਹਨਾਂ ਲੋਕਾਂ ਨੇ ਲਿਖਿਆ ਸੀਗਾ ਉੱਥੇ ਸੜਕਾਂ ਦੇ ਉੱਪਰ ਸਿੱਖਾਂ ਦੇ ਮੁਕੱਦਸ ਅਸਥਾਨ ਦੇ ਉੱਪਰ ਹਮਲਾ ਹੋਣਾ ਔਰ ਹਮਲੇ ਦੇ ਵਿੱਚ ਫੌਜ ਮਾਰਨਾ ਕਿਹਨਾਂ ਨੂੰ ਚਾਹੁੰਦੀ ਹੈ ਜਿਹੜੇ ਪੰਜਾਬ ਅਤੇ ਖਾਲਸਾ ਪੰਥ ਦੀਆਂ ਹੱਕੀ ਮੰਗਾਂ ਦੇ ਵਾਸਤੇ ਸੰਘਰਸ਼ ਕਰਦੇ ਆ ਪੰਜਾਬ ਦੀਆਂ ਹੱਕੀ ਮੰਗਾਂ ਦੇ ਵਿੱਚ ਪੰਜਾਬ ਦੇ ਉਹ ਲੋਕ ਵੀ ਆਉਂਦੇ ਆ ਜਿਹਨਾਂ ਨੇ ਵੈਲਕਮ ਟੂ ਇੰਡੀਅਨ ਆਰਮੀ ਲਿਖਿਆ ਸੀਗਾ ਉਹਨਾਂ ਨੂੰ ਸਮਝ ਨਹੀਂ ਇਸ ਗੱਲ ਦੀ ਕਿ ਸਾਡੇ ਵਾਸਤੇ ਵੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਗੱਲ ਸੀਗੀ ਪਾਣੀ ਉਹਨਾਂ ਨੇ ਨਹੀਂ ਪੀਣਾ ਹੈਗਾ ਜਿਹਨਾਂ ਨੇ ਵੈਲਕਮ ਟੂ ਇੰਡੀਅਨ ਆਰਮੀ ਲਿਖਿਆ ਉਹਨਾਂ ਨੇ ਵੀ ਪੀਣਾ ਉਹਨਾਂ ਨੇ ਉਹ ਪਾਣੀ ਵੀ ਪੀਣਾ ਉਹਨਾਂ ਨੇ ਉਹ ਛੋਲੇ ਪੂੜੀਆਂ ਦੇ ਲੰਗਰ ਜਿਹੜੇ ਲਾਏ ਸੀਗੇ ਛੋਲੇ ਅਤੇ ਪੂੜੀਆਂ ਪਾਣੀ ਤੋਂ ਬਿਨਾਂ ਨਹੀਂ ਬਣਦੇ ਹੈਗੇ ਪਾਣੀ ਦੀ ਲੋੜ ਵੀ ਪੈਂਦੀ ਹੈ ਜਦੋਂ ਛੋਲੇ ਤੁਸੀਂ ਉਬਾਲਣੇ ਆ ਨਾ ਅਤੇ ਪਾਣੀ ਦੀ ਲੋੜ ਵੀ ਪੈਣੀ ਹੈਗੀ ਆ ਸੋ ਉਹਨਾਂ ਨੇ ਉਹ ਸਾਰਾ ਕੁਛ ਕੀਤਾ ਆਪਾਂ ਸਾਰੇ ਜਾਣਦੇ ਹਾਂ ਔਰ ਜਦੋਂ ਸਾਰਾ ਕੁਛ ਹੋ ਹਟਿਆ ਪੂੜੀਆਂ ਛੋਲਿਆਂ ਦੇ ਲੰਗਰ ਲੱਡੂ ਵੰਡੇ ਗਏ ਮਠਿਆਈਆਂ ਵੰਡੀਆਂ ਗਈਆਂ ਕਿੰਨੀ ਇੱਕ ਪੀੜਾ ਦੇ ਵਿੱਚੋਂ ਇੱਕ ਕੌਮ ਨਿਕਲੀ ਹੋਵੇ 38 ਵਰਿਆਂ ਬਾਅਦ ਵੀ ਚਾਹੀਦਾ ਤਾਂ ਇਹ ਸੀਗਾ ਕਿ ਉਹ ਗਲਵੱਕੜੀ ਪਾਉਂਦੇ ਉਹਨਾਂ ਨੂੰ ਕਹਿੰਦੇ ਕਿ ਭਾਈ ਸਾਨੂੰ ਹੁਣ ਚਲੋ ਮਾੜੀ ਮੋਟੀ ਸਮਝ ਆ ਰਹੀ ਹੈ ਵੀ ਉਹਨਾਂ ਸਮੇਂ ਵਿੱਚ ਜੋ ਕੁਛ ਵੀ ਵਾਪਰਿਆ ਭਈ ਅੱਜ ਦੁਨੀਆ ਜਾਣਦੀ ਹੈ ਸਾਧ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਸੰਘਰਸ਼ ਕੀ ਸੀਗਾ ਔਰ ਸਾਰੀ ਗੱਲਬਾਤ ਪਰ ਇਹਨਾਂ ਨੂੰ ਇੱਥੇ ਬੈਠਿਆਂ ਨੂੰ ਜੇ ਸਮਝ ਨਹੀਂ ਆਉਂਦੀ ਹੈਗੀ ਚਾਹੀਦਾ ਤਾਂ ਇਹ ਸੀਗਾ ਕਿ ਇਹਨਾਂ ਨੂੰ ਸਮਝ ਆਉਂਦੀ ਅਤੇ ਗਲਵੱਕੜੀ ਪਾ ਕੇ ਕਹਿੰਦੇ ਕਿ ਠੀਕ ਹੈ ਭਾਈ ਜਿਹੜੀ ਸਾਂਝ ਇੰਨੀ ਟੁੱਟ ਗਈ ਸੀਗੀ ਆਪਾਂ ਚਲੋ ਇੱਕ ਦੂਜੇ ਦੇ ਲਾਗੇ ਲਾਗੇ ਹੋ ਕੇ ਬਹੀਏ ਹੁਣ ਆਪਾਂ ਸਾਰਿਆਂ ਨੂੰ ਇਹ ਵੀ ਪਤਾ ਵੀ ਉਹਨਾਂ ਸਮੇਂ ਵਿੱਚ ਕੀ ਕੁਝ ਹੁੰਦਾ ਰਿਹਾ ਸੀਗਾ ਮੈਂ ਉਹ ਚੇਤੇ ਤਾਂ ਕਰਾਉਣਾ ਹੈਗਾ ਕਿ ਯਾਦ ਨਾ ਕਿਤੇ ਭੁੱਲ ਜਾਵੇ ਯਾਦ ਰਹਿਣਾ ਚਾਹੀਦਾ ਸਿੱਖਾਂ ਨੂੰ ਵੀ ਉਹਨਾਂ ਨੂੰ ਵੀ ਚੇਤੇ ਰਹਿਣਾ ਚਾਹੀਦਾ ਹੈਗਾ ਅੱਜ ਜਿਹੜੀ ਉਹਨਾਂ ਦੀ ਨਵੀਂ ਪੀੜ੍ਹੀ ਆ ਉਹਨਾਂ ਨੂੰ ਵੀ ਚੇਤੇ ਰਹੇ ਕਿ ਉਹਨਾਂ ਦੇ ਪੁਰਖਿਆਂ ਉਹਨਾਂ ਦੇ ਵੱਡਿਆਂ ਕੀ ਕੀਤਾ ਉਹਨਾਂ ਸਮਿਆਂ ਦੇ ਵਿੱਚ ਸਿੱਖ ਆਪਣੀਆਂ ਹੱਕੀ ਮੰਗਾਂ ਦੇ ਵਾਸਤੇ ਸੰਘਰਸ਼ ਕਰਦੇ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਔਰ ਦੂਏ ਬੰਨੇ ਉਹ ਨਾਅਰੇ ਲਾਉਂਦੇ ਆ ਕੱਛ ਕੜਾ ਕਿਰਪਾਨ ਇਨਕੋ ਭੇਜੋ ਪਾਕਿਸਤਾਨ ਉਹ ਇੱਦਾਂ ਦੀਆਂ ਗੱਲਾਂ ਕਰਦੇ ਆ ਉਹਨਾਂ ਸਮਿਆਂ ਦੇ ਵਿੱਚ ਬੀੜੀ ਸਿਗਰਟ ਪੀਏਗੇ ਸ਼ਾਨ ਸੇ ਜੀਏਗੇ ਇਹਨਾਂ ਦੇ ਜਿਹੜੇ ਵਡੇਰੇ ਸੀਗੇ ਉਹ ਇੱਦਾਂ ਦੇ ਨਾਅਰੇ ਲਾਉਂਦੇ ਰਹੇ ਸਿਗਰਟ ਬੀੜੀ ਪੀਏਗੇ ਸ਼ਾਨ ਸੇ ਜੀਏਗੇ ਹੱਦ ਹੋ ਗਈ ਹੈ ਕਮਾਲ ਦੀ ਗੱਲ ਹੋਈ ਹੈ ਵੀ ਕਿੱਡਾ ਵੀ ਦੁੱਧ ਲੱਸੀ ਪੀਏਗੇ ਸ਼ਾਨ ਸੇ ਜੀਏਗੇ ਇੱਦਾਂ ਕਹਿਣ ਲੱਗੇ ਉਸਗੇ ਆ ਜਿਹੜੇ ਅੱਜ ਵੀ ਹੈਗੇ ਨਾ ਜਿਹੜੇ ਇਹਨਾਂ ਦੇ ਗਾਂਹ ਬੱਚੇ ਵੀ ਹੋਣਗੇ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਸੋਚ ਕੇ ਦੇਖੋ ਬੱਚਿਓ ਸੋਚ ਕੇ ਵੇਖੋ ਤੁਹਾਡੇ ਤੋਂ ਵੱਡੇ ਤੁਸੀਂ ਨਿਗਾਹ ਮਾਰ ਕੇ ਵੇਖੋ ਉਹਨਾਂ ਵੱਲ ਇੱਦਾਂ ਦੇ ਨਾਅਰੇ ਲਾਉਂਦੇ ਸੀ ਕਿੱਡੀ ਕੁ ਮਾਣ ਵਾਲੀ ਗੱਲ ਸੀਗੀ ਇਹ ਭਈ ਬੀੜੀ ਸਿਗਰਟ ਪੀਏਗੇ ਸ਼ਾਨ ਸੇ ਜੀਏਗੇ ਸੋ ਇੱਦਾਂ ਦਾ ਸਾਰਾ ਕੁਛ ਹੁੰਦਾ ਰਿਹਾ ਉਹਨਾਂ ਸਮਿਆਂ ਦੇ ਵਿੱਚ ਦਰਬਾਰ ਸਾਹਿਬ ਦਾ ਜਿਹੜਾ ਮਾਡਲ ਆ ਜਿਹੜਾ ਉੱਥੇ ਰੱਖਿਆ ਹੋਇਆ ਜਦੋਂ ਆਪਾਂ ਰੇਲਵੇ ਸਟੇਸ਼ਨ ਜਾਂਦੇ ਹਾਂ ਅੰਮ੍ਰਿਤਸਰ ਤਾਂ ਉਹਨੂੰ ਵੀ ਤੋੜ ਕੇ ਸੁੱਟਿਆ ਗਿਆ ਉੱਥੇ ਇੱਕ ਫੋਟੋ ਲੱਗੀ ਹੋਈ ਹੈ ਗੁਰੂ ਰਾਮਦਾਸ ਮਹਾਰਾਜ ਜੀ ਚੌਥੇ ਉਹਨਾਂ ਦੀ ਫੋਟੋ ਨੂੰ ਵੀ ਉੱਥੋਂ ਉਤਾਰ ਕੇ ਥੱਲੇ ਸੁੱਟਿਆ ਗਿਆ ਔਰ ਮੂੰਹ ਨੂੰ ਬੀੜੀ ਟੱਚ ਇੱਦਾਂ ਕੀਤੀ ਗਈ ਇਹ ਸਾਰਾ ਕੁਛ ਉਹਨਾਂ ਸਮੇਂ ਵਿੱਚ ਵਾਪਰਿਆ ਕਿੰਨੀ ਨਫ਼ਰਤ ਕਿੰਨੀ ਨਫ਼ਰਤ ਦਾ ਮੁਜ਼ਾਹਰਾ ਕੀਤਾ ਸੀਗਾ ਉਹਨਾਂ ਲੋਕਾਂ ਨੇ ਜੇ ਕਿਸੇ ਨੂੰ ਸੰਤ ਭਿੰਡਰਾਂ ਵਾਲਿਆਂ ਦੇ ਨਾਲ ਕੋਈ ਸੀਗੀ ਵੀ ਪ੍ਰੋਬਲਮ
ਤਾਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਲ ਕੀ ਪ੍ਰੋਬਲਮ ਹੈ ਜੀ ਭਲਾ, ਸੋਚ ਕੇ ਵੇਖੋ। ਪਰ ਉਹਨਾਂ ਨੇ ਆਪਣੀ ਜ਼ਹਿਨੀਅਤ ਦਾ ਪ੍ਰਗਟਾਵਾ ਕੀਤਾ, ਹਾਲਾਂਕਿ ਉਹ ਲੰਗਰ ਘਰ ਉੱਥੇ ਸਾਰੇ ਹੀ ਲੰਗਰ ਪ੍ਰਸ਼ਾਦਾ ਛਕਦੇ ਆ, ਉਪਦੇਸ਼ ਚੌਂ ਵਰਨਾ ਕੋਸਾਂ ਜਾਂ ਚਾਰ ਦਰਵਾਜ਼ੇ ਸਾਰੇ ਆਪਾਂ ਜਾਣਦੇ ਹਾਂ, ਉੱਥੇ ਗੋਡੇ ਨਾਲ ਗੋਡਾ ਖਿੰਦਾ, ਇੱਥੇ ਗਰੀਬ ਬੈਠਾ ਨਾਲੇ ਅਮੀਰ ਬੈਠਾ ਹੈਗਾ, ਜਿੱਥੇ ਲੰਗਰ ਪ੍ਰਸ਼ਾਦੇ ਛਕੇ ਜਾਂਦੇ ਆ, ਗੁਰੂ ਰਾਮਦਾਸ ਲੰਗਰ ਘਰ। ਤੁਸੀਂ ਸੋਚ ਕੇ ਵੇਖੋ ਲੰਗਰ ਹਾਲ ਉੱਥੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿੰਨੀ ਕਿਰਪਾ ਵਾਪਰਦੀ ਹੈ। ਅੱਜ ਦੁਨੀਆ ਭਰ ਦੇ ਵਿੱਚੋਂ ਲੋਕ ਆਉਂਦੇ ਆ, ਪੰਜਾਬ ਦੇ ਵਿੱਚੋਂ ਹਿੰਦੂ ਭਾਈਚਾਰੇ ਦੇ ਲੋਕ ਨਹੀਂ ਉੱਥੇ ਆਉਂਦੇ ਭਲਾ, ਉਹ ਵੀ ਤਾਂ ਆਉਂਦੇ ਆ ਨਾ। ਸੋ ਉਹ ਵੀ ਹਾਂ ਦਾ ਨਾਰਾ ਉਹਨਾਂ ਨੂੰ ਵੀ ਮਾਰਨਾ ਚਾਹੀਦਾ ਕਿ ਭਾਈ ਆਹ ਲੋਕ ਜਿਹੜੇ ਚਾਹੇ ਅੱਜ ਨੇ ਚਾਹੇ ਜਿਹੜੇ ਉਦੋਂ ਸੀਗੇ, ਵੀ ਆਪਾਂ ਇਹਨਾਂ ਨੂੰ ਕੰਡੈਮ ਕਰਦੇ ਹਾਂ, ਅਸੀਂ ਇਹਨਾਂ ਨੂੰ ਰੱਦ ਕਰਦੇ ਹਾਂ, ਵੀ ਅਸੀਂ ਉਹਨਾਂ ਦੇ ਨਾਲ ਨਹੀਂ ਹੈਗੇ, ਵੀ ਉਹਨਾਂ ਨੇ ਆਹ ਸਾਰਾ ਕੁਛ ਕੀਤਾ, ਗੁਰੂ ਰਾਮਦਾਸ ਮਹਾਰਾਜ ਜੀ ਦੀ ਫੋਟੋ। ਸੋ ਸੋਚ ਕੇ ਵੇਖੋ ਤੁਸੀਂ ਉਹਨਾਂ ਲੋਕਾਂ ਦੇ ਅੰਦਰ ਕਿੰਨੀ ਜ਼ਿਆਦਾ ਨਫ਼ਰਤ ਭਰੀ ਹੋਈ ਸੀਗੀ, ਔਰ ਉਹ ਜਿਹੜੀ ਨਫ਼ਰਤ ਆ ਆਪਣਾ ਸਫ਼ਰ ਤੈਅ ਕਰਦਿਆਂ ਕਰਦਿਆਂ ਅੱਜ ਤੱਕ ਵੀ ਲਗਾਤਾਰ ਕੁਛ ਗਿਣੇ ਚੁਣੇ ਲੋਕ ਹੈਗੇ ਨੇ ਪੰਜਾਬ ਦੇ, ਉਹਨਾਂ ਦੇ ਜ਼ਰੀਏ ਆਪਣਾ ਪ੍ਰਗਟਾਵਾ ਕਰਕੇ ਜਾਂਦੀ ਹੈ ਕਿ ਮੈਂ ਹੈਗੀ ਹਾਂ ਹੱਲੇ, ਨਫ਼ਰਤ ਆਪਦਾ ਪ੍ਰਗਟਾਵਾ ਕਰਕੇ ਜਾਂਦੀ ਹੈ ਕਿ ਮੈਂ ਹੈਗੀ ਹਾਂ ਹੱਲੇ। ਸੋ ਸ਼ਿਵ ਸੈਨਾ ਬਾਲ ਠਾਕਰੇ ਦੇ ਇਹਨਾਂ ਆਗੂਆਂ ਦਾ ਕਹਿਣਾ ਹੈਗਾ ਕਿ ਇਹ ਜਿਹੜੇ ਨਫ਼ਰਤ ਦਾ ਮੁਜ਼ਾਹਰਾ ਕਰਦੇ ਹੈਗੇ ਆ, ਵੀ ਇਹ ਸਾਡਾ ਇਹਨਾਂ ਦੇ ਨਾਲ ਕੋਈ ਵਾਹਵਾਸਤਾ ਨਹੀਂ ਹੈਗਾ। ਸੋ ਇਸ ਕਰਕੇ ਆਪਾਂ ਉਮੀਦ ਕਰਦੇ ਹਾਂ, ਮੈਂ ਕਈ ਵਾਰ ਇਹ ਗੱਲ ਕਹਿੰਦਾ ਹੁੰਦਾ ਵੀ ਜਿਵੇਂ ਹੁਣ ਭਗਵੰਤ ਮਾਨ ਹੁਣੀ ਪਹਿਲਾਂ ਵੀ ਕਹਿੰਦੇ ਰਹੇ ਕਿ ਸਿਕਿਉਰਟੀਆਂ ਵਾਪਸ ਪੰਜਾਬ ਦੇ ਉੱਤੇ ਜਿਹੜਾ ਬੋਝ ਹੈਗਾ ਵਾਧੂ ਕਰਜ਼ੇ ਦਾ, ਵੀ ਹੌਲੀ ਹੌਲੀ ਕਿੱਦਾਂ ਉਹ ਹੌਲਾ ਹੋਊਗਾ। ਆਪਾਂ ਵੀ ਚਾਹੁੰਦੇ ਹਾਂ ਪੰਜਾਬ 'ਚ ਰਹਿੰਦੇ, ਕੌਣ ਨਹੀਂ ਚਾਹੁੰਦਾ ਹੈਗਾ ਕਿ ਪੰਜਾਬ ਸੁਖਾਲਾ ਹੋਵੇ, ਥੋੜ੍ਹਾ ਜਿਹਾ ਬੋਝ ਹੌਲੇ ਹੋਣ ਪੰਜਾਬ ਦੇ, ਸਾਰੇ ਹੀ ਚਾਹੁੰਦੇ ਆ ਨਾ, ਅਸੀਂ ਵੀ ਚਾਹੁੰਦੇ ਹਾਂ। ਹੁਣ ਸਿਕਿਉਰਟੀਆਂ ਦਾ ਜਿਹੜਾ ਬੋਝ ਹੈਗਾ ਆਮ ਲੋਕਾਂ ਦੇ ਉੱਪਰ ਪੈਂਦਾ, ਜੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਕੋਲੋਂ ਸਿਕਿਉਰਟੀ ਵਾਪਸ ਲਈ ਜਾ ਸਕਦੀ ਹੈ, ਵੀ ਅੱਧੇ ਵਾਪਸ ਲੈ ਲਓ ਅੱਧੇ ਰਹਿਣ ਦਿਓ। ਹੁਣ ਅਗਲੇ ਕਹਿੰਦੇ ਬਾਕੀ ਜਿਹੜੇ ਅੱਧੇ ਹੈਗੇ ਉਹ ਵੀ ਚੱਕ ਲਓ, ਅਸੀਂ ਆਪਣੀ ਸਿਕਿਉਰਟੀ ਆਪ ਕਰ ਲਾਂਗੇ, ਕੋਈ ਐਡੀ ਗੱਲ ਨਹੀਂ ਹੈਗੀ, ਅਸੀਂ ਸਾਨੂੰ ਆਪਣੀ ਰੱਖਿਆ ਆਪ ਕਰਨੀ ਆਉਂਦੀ ਹੈ। ਪਰ ਜਿਹੜੇ ਦੂਏ ਬੰਨੇ ਇਹ ਲੋਕ ਹੈਗੇ ਨੇ ਜਿਹਨਾਂ ਦੇ ਬਾਬਤ ਹੁਣ ਇਹਨਾਂ ਨੇ ਵੀ ਕਹਿਤਾ ਹੈਗਾ ਕਿ ਭਾਈ ਸਾਡਾ ਇਹਨਾਂ ਨਾਲ ਕੋਈ ਵਾਹ ਵਾਸਤਾ ਨਹੀਂ, ਸੋ ਉਹਨਾਂ ਦੇ ਕੋਲੋਂ ਸਿਕਿਉਰਟੀਆਂ ਕੀ ਭਗਵੰਤ ਮਾਨ ਸਰਕਾਰ ਵਾਪਸ ਲਊਂਗੀ ਜਾਂ ਨਹੀਂ ਲਊਂਗੀ। ਮੈਂ ਪਹਿਲਾਂ ਵੀ ਗੱਲ ਆਖੀ ਹੈ ਕਈ ਵਾਰ, ਅੱਜ ਫਿਰ ਮੈਂ ਇੱਕ ਵਾਰ ਦੁਹਰਾ ਕੇ ਸਮਾਪਤੀ ਕਰਦਾ ਆਪਣੀ ਗੱਲਬਾਤ ਦੀ। ਮੈਨੂੰ ਇਹ ਲੱਗਦਾ ਹੈਗਾ ਇੱਕ ਪੱਤਰਕਾਰ ਹੋਣ ਦੇ ਨਾਤੇ, ਜਦੋਂ ਮੈਂ ਆਸੇ ਪਾਸੇ ਨਿਗਾਹ ਮਾਰ ਕੇ ਵੇਖਦਾ ਨਾ, ਜੋ ਮੈਨੂੰ ਮਹਿਸੂਸ ਹੁੰਦਾ, ਹੋ ਸਕਦਾ ਮੈਂ ਰੋਂਗ ਹੋਵਾਂ, ਮੈਂ ਗਲਤ ਹੋਵਾਂ, ਪਰ ਮੈਨੂੰ ਕਈ ਵਾਰ ਇਹ ਲੱਗਦਾ ਹੈਗਾ ਕਿ ਭਗਵੰਤ ਮਾਨ ਪੰਜਾਬ ਦੀ ਸਰਕਾਰ ਨੂੰ ਇੱਕ ਤਜਰਬਾ ਕਰਕੇ ਵੇਖ ਲੈਣਾ ਚਾਹੀਦਾ, ਵੀ ਇਹ ਜਿਹੜੇ ਲੋਕ ਹੈਗੇ ਨੇ ਜਿਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਹੋਈਆਂ, ਜਿਹੜੇ ਸਿਕਿਉਰਟੀਆਂ ਦੇ ਦਮ ਦੇ ਉੱਪਰ ਆਪਣੇ ਆਪ ਨੂੰ ਦੱਸਦੇ ਆ ਇੱਦਾਂ ਕਿ ਅਸੀਂ ਦੇਸ਼ ਭਗਤ ਹਾਂ, ਪਰ ਜਦੋਂ ਮੈਂ ਉਹਨਾਂ ਨੂੰ ਕਈ ਵਾਰ ਕਹਿੰਦਾ ਕਿ ਤੁਸੀਂ ਆਪਣੀ ਦੇਸ਼ ਭਗਤੀ ਦਾ ਕੋਈ ਨਾ ਕੋਈ ਸਬੂਤ ਦਾ ਦਿਓ ਨਾ, ਵੀ ਤੁਸੀਂ ਦੇਸ਼ ਦੇ ਭਲੇ ਵਾਸਤੇ ਕੀ ਕਰਦੇ ਹੋ, ਪੰਜਾਬ ਦੇ ਭਲੇ ਵਾਸਤੇ ਕੀ ਕਰਦੇ ਹੋ, ਪਾਣੀਆਂ ਦੇ ਵਾਸਤੇ ਕੀ ਕਰਦੇ ਹੋ, ਪੰਜਾਬ ਦੇ ਪਾਣੀ ਲੁੱਟੇ ਜਾ ਰਹੇ ਨੇ ਉਹਦੇ ਵਾਸਤੇ ਤੁਹਾਡੇ ਕੋਲ ਕੀ ਪ੍ਰੋਗਰਾਮ ਹੈਗਾ, ਤੁਸੀਂ ਕਦੀ ਪੋਸਟਰ ਕੋਈ ਇੱਦਾਂ ਦਾ ਤਿਆਰ ਕੀਤਾ, ਇਸ ਮੁਲਕ ਨੂੰ ਹਿੰਦੂ ਰਾਸ਼ਟਰ ਬਣਾਉਣ ਦੀਆਂ ਜਿਹੜੇ ਲੋਕ ਗੱਲਾਂ ਕਰਦੇ ਨੇ ਵੀ ਤੁਹਾਡਾ ਸਾਡਾ ਮੁਲਕ, ਜਦੋਂ ਮੈਂ ਤੁਹਾਡਾ ਕਹਿੰਦਾ ਫੇਰ ਕਹਿੰਦੇ ਯਾਰ ਤੁਸੀਂ ਹੋਰ ਤਰ੍ਹਾਂ ਦੀ ਗੱਲ ਕਰਦੇ ਆ, ਇਸ ਮੁਲਕ ਨੂੰ ਬਚਾਉਣ ਦੇ ਵਾਸਤੇ ਤੁਸੀਂ ਦੱਸੋ ਹਿੰਦੂ ਰਾਸ਼ਟਰ ਬਣਾ ਦੇਣਗੇ, ਜੇ ਉਹ ਕਹਿੰਦੇ ਆ ਤੁਸੀਂ ਉਸ ਵੇਲੇ ਤਾਂ ਕਦੀ ਕੋਈ ਪੋਸਟਰ ਜਾਰੀ ਨਹੀਂ ਕਰਦੇ ਹੈਗੇ, ਉਸ ਵੇਲੇ ਤੁਸੀਂ ਕਿਉਂ ਨਹੀਂ ਕਹਿੰਦੇ ਹੈਗੇ ਕਿ ਭਾਰਤ ਮਾਤਾ ਕੀ ਜੈ, ਭਾਰਤ ਹੈ ਜੇ ਇਹ ਹਿੰਦੁਸਤਾਨ ਨਹੀਂ ਹੈ, ਉਸ ਵੇਲੇ ਤੁਹਾਡਾ ਇਹਨਾਂ ਦਾ ਕਦੀ ਵੀ ਕੋਈ ਪੋਸਟਰ ਨਹੀਂ ਹੁੰਦਾ ਹੈਗਾ। ਸੋ ਇਹਨਾਂ ਗੱਲਾਂ ਦੇ ਉਹਨਾਂ ਦੇ ਕੋਲ ਜਵਾਬ ਹੀ ਨਹੀਂ ਹੁੰਦੇ ਹੈਗੇ। ਇਹ ਤੋਂ ਇਲਾਵਾ ਹੋਰ ਬਹੁਤ ਕੁਛ ਹੈਗਾ ਵੀ ਮਹਾਤਮਾ ਗਾਂਧੀ ਜਿਹਨਾਂ ਨੂੰ ਤੁਸੀਂ ਕਹਿੰਦੇ ਹੋ ਕਿ ਹਮਾਰੇ ਦੇਸ਼ ਕੇ ਰਾਸ਼ਟਰ ਪਿਤਾ ਹਨ, ਦੇਸ਼ ਦੇ ਰਾਸ਼ਟਰ ਪਿਤਾ ਨੂੰ ਜਿਹਨੇ ਗੋਲੀ ਮਾਰ ਦਿੱਤੀ ਹੈ ਉਹਨੂੰ ਤੁਸੀਂ ਕਿਸ ਕੈਟਾਗਰੀ ਵਿੱਚ ਖੜ੍ਹੇ ਕਰਦੇ ਹੋ, ਕੀ ਉਹ ਅੱਤਵਾਦੀ ਸੀ ਜਾਂ ਦੇਸ਼ ਭਗਤ ਸੀ। ਸੋ ਉਸ ਵੇਲੇ ਕਹਿੰਦੇ ਨਹੀਂ ਅਸੀਂ ਕਮੈਂਟ ਨਹੀਂ ਕਰਨਾ ਹੈਗਾ ਇਸ ਕਿਸਮ ਦੀਆਂ ਗੱਲਾਂ ਦੇ ਉੱਪਰ। ਸੋ ਬੰਨੇ ਕੰਢੇ ਲੱਗਦੇ ਹੀ ਨਹੀਂ ਹੈਗੇ ਉਹ ਲੋਕ ਇਸ ਮੁਲਕ ਦੇ ਵਿੱਚ ਆਏ ਦਿਨ ਕਦੀ ਹੋ ਕਿਸੇ ਨਾ ਕਿਸੇ ਘੱਟ ਗਿਣਤੀ ਕੌਮ ਦੇ ਨਾਲ ਧੱਕਾ ਹੁੰਦਾ, ਸਿੱਖਾਂ ਨਾਲ ਹੁੰਦਾ, ਆਪਾਂ ਗੱਲ ਕਰ ਰਹੇ ਹਾਂ, ਮੈਂ ਹੁਣ ਪਹਿਲਾਂ ਵੀ ਕਰਕੇ ਹਟਿਆ, ਨਵੰਬਰ 84, ਜੂਨ 84, ਆਹ ਹੁਣ ਤੱਕ ਲਗਾਤਾਰ, ਉਸ ਤੋਂ ਬਾਅਦ ਫਿਰ ਫੇਕ ਐਨਕਾਊਂਟਰ ਸਾਰਾ ਕੁਛ। ਇੱਥੇ ਆਏ ਦਿਨ ਕਦੀ ਮੁਸਲਮਾਨਾਂ ਨੂੰ ਆਖਿਆ ਜਾਂਦਾ ਬੋਲ ਜੈ ਸ਼੍ਰੀ ਰਾਮ ਧੱਕੇ ਨਾਲ, ਉਸ ਵੇਲੇ ਕੁੱਟਿਆ ਜਾਂਦਾ, ਮਾਰਿਆ ਜਾਂਦਾ, ਕਈਆਂ ਦੀ ਮੌਤ ਵੀ ਹੋ ਚੁੱਕੀ ਆ, ਵੀਡੀਓਜ਼ ਵਾਇਰਲ ਹੋ ਚੁੱਕੇ ਨੇ, ਸਾਰਾ ਕੁਛ ਸਾਰਿਆਂ ਦੇ ਸਾਹਮਣੇ ਹੈਗਾ ਆ, ਦੁਨੀਆਂ ਨੇ ਦੇਖਿਆ ਸਾਰਾ ਕੁਛ, ਪਰ ਪੰਜਾਬ ਦੇ ਵਿੱਚ ਹੀ ਬੈਠੇ ਇਹਨਾਂ ਨੂੰ ਉਹ ਨਹੀਂ ਦੀਦਾ ਹੈਗਾ। ਉਸ ਵੇਲੇ ਕਦੀ ਕੋਈ ਪੋਸਟਰ ਨਹੀਂ ਇਹਨਾਂ ਨੇ ਤਿਆਰ ਕੀਤਾ ਕਿ ਹਿੰਦੂ ਮੁਸਲਿਮ ਸਿੱਖ ਈਸਾਈ ਆਪਸ ਮੇਂ ਹੈ, ਭਾਈ ਭਾਈ ਵਹੀ, ਵੀ ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਵੀ ਇੱਦਾਂ ਸਰਕਾਰ ਨਾ ਕਰੇ, ਉਸ ਵੇਲੇ ਚੁੱਪ। ਪਰ ਕੰਮ ਗੱਲ ਕੀ ਹੈਗੀ ਆ, ਜੇ ਰਾਜੀਵ ਗਾਂਧੀ ਦਾ ਕਤਲ ਕੀਤਾ ਗਿਆ, ਰਾਜੀਵ ਗਾਂਧੀ ਦੇ ਕਾਤਲ ਜਿਹੜੇ ਸੀਗੇ ਉਹਨਾਂ ਨੂੰ ਜੇ ਉਹ ਜਮਾਨਤ ਹੋ ਜਾ, ਜੇ ਉਹ ਆਪਣੀ ਸਜ਼ਾ ਕੱਟ ਕੇ ਬਾਹਰ ਆ ਜਾਂਦੇ ਆ, ਉਹਦੇ ਵਿਰੋਧ ਦੇ ਵਿੱਚ ਇਹਨਾਂ ਨੇ ਕੋਈ ਪੋਸਟਰ ਨਹੀਂ ਤਿਆਰ ਕੀਤਾ, ਪਰ ਜੇ ਬੰਦੀ ਸਿੰਘਾਂ ਦੀ ਕੋਈ ਰਿਹਾਈ ਦੀ ਗੱਲ ਕਰਦਾ ਫਿਰ ਪੋਸਟਰ ਸਾਹਮਣੇ ਆ ਜਾਂਦਾ ਹੈਗਾ। ਭਾਵ ਇਹ ਕਿ ਉਹੀ ਚੀਜ਼ਾਂ ਜੇ ਸਿੱਖ ਕਰਦੇ ਹੈਗੇ ਨੇ ਤਾਂ ਫਿਰ ਸਿੱਖਾਂ ਦੇ ਖਿਲਾਫ਼ ਪੋਸਟਰ ਤਿਆਰ ਕਰਕੇ ਸਿੱਖਾਂ ਨੂੰ ਪੰਜਾਬ ਦੇ ਵਿੱਚ ਹੀ ਬਹਿ ਕੇ ਚੜਾਇਆ ਜਾਂਦਾ ਹੈਗਾ, ਉਹਦੀ ਵਜ੍ਹਾ ਕੀ ਹੈਗੀ ਆ, ਕੀ ਇਹਦੇ ਪਿੱਛੇ ਹਕੂਮਤ, ਕੀ ਇਹਨਾਂ ਲੋਕਾਂ ਦੇ ਪਿੱਛੇ ਫਿਰ ਹਕੂਮਤਾਂ ਆਪ ਤਾਂ ਨਹੀਂ ਹੈਗੀਆਂ। ਸੋ ਉਸ ਵੇਲੇ ਸ਼ੱਕ ਜਿਹੜਾ ਹੈਗਾ ਉਹ
ਭਈ ਸਾਡਾ ਨਾਂ ਵਰਤ ਕੇ ਇਹ ਪੰਜਾਬ ਦਾ ਮਾਹੌਲ ਜਾਂ ਸੱਭਿਆਚਾਰਕ ਸਾਂਝ ਨੂੰ ਖਰਾਬ ਕਰਨ ਦੇ ਯਤਨ ਕਰਦੇ ਨੇ ਭਈ ਇਹਨਾਂ ਦੇ ਨਾਲ ਸਾਡਾ ਕੋਈ ਵਾਸਤਾ ਨਹੀਂ ਹੈਗਾ। ਹੁਣ ਜਦੋਂ ਇਹਨਾਂ ਦੇ ਕਹਿਣ ਦੇ ਬਾਵਜੂਦ ਵੀ ਜੇ ਇਹਨਾਂ ਦੇ ਕੋਲੋਂ ਸਿਕਿਉਰਟੀਆਂ ਵਾਪਸ ਲੈ ਕੇ ਅਤੇ ਇਹਨਾਂ ਦੇ ਖਿਲਾਫ਼ ਢੁੱਕਵੀਂ ਅਤੇ ਬਣਦੀ ਕਾਰਵਾਈ ਨਹੀਂ ਕੀਤੀ ਜਾਊਗੀ ਤਾਂ ਫਿਰ ਕਿਉਂ ਨਾ ਇਹ ਸੋਚ ਲਿਆ ਜਾਵੇ ਕਿ ਸਰਕਾਰ ਦੀ ਇਹਨਾਂ ਨੂੰ ਸ਼ੈ ਹੈ, ਕਿਉਂ ਨਾ ਇਹ ਸੋਚਿਆ ਜਾਵੇ। ਸੋ ਆਪਾਂ ਉਮੀਦ ਕਰਦੇ ਹਾਂ ਕਿ ਮਾਹੌਲ ਠੀਕ ਰਹੇ। ਆਪਾਂ ਆਸ ਕਰਦੇ ਹਾਂ ਕਿ ਜਿਹੜੀਆਂ ਆਪਸੀ ਭਾਈਚਾਰਕ ਸਾਂਝਾਂ ਨੇ ਉਹ ਬਰਕਰਾਰ ਰਹਿਣ, ਪਰ ਉਹ ਰਹਿਣੀਆਂ ਤਾਂ ਹੀ ਨੇ ਜੇ ਹਰ ਕੋਈ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਊਗਾ। ਪਰ ਜੇ ਕਿਸੇ ਨੇ ਆਪਣੀ ਦੁੱਖ ਨੂੰ ਆਪਣਾ ਦੁੱਖ ਮਨਾਉਣਾ ਹੈਗਾ, ਉਸ ਵੇਲੇ ਜੇ ਕੋਈ ਉਹਨੂੰ ਚੜਾਉਣ ਵਾਸਤੇ ਪੋਸਟਰ ਤਿਆਰ ਕਰੂੰਗਾ ਤਾਂ ਫਿਰ ਤਾਂ ਨਹੀਂ ਸਾਂਝ ਕਾਇਮ ਰਹਿੰਦੀ ਹੁੰਦੀ। ਇਹ ਤਾਂ ਮੈਂ ਪੱਤਰਕਾਰ ਨਹੀਂ, ਇਹ ਤਾਂ ਹਰ ਇੱਕ ਨੂੰ ਪਤਾ ਹੀ ਹੈਗਾ ਆ। ਸੋ ਦੇਖਦੇ ਹਾਂ ਜੀ, ਆ ਹੁਣ ਇਹਨਾਂ ਦੇ ਕਹਿਣ ਦੇ ਮੁਤਾਬਕ ਜੋ ਵੀ ਇਹਨਾਂ ਨੇ ਆਖਿਆ ਹੈਗਾ ਵੀ ਸਰਕਾਰ ਕੀ ਫੈਸਲਾ ਲੈਂਦੀ ਹੈ। ਔਰ ਇਹ ਜਿਹੜੇ ਸ਼ਿਵ ਸੈਨਾ ਦੇ ਪੰਜਾਬ ਵਿੱਚ ਆਪਣੇ ਆਪ ਨੂੰ ਕੋਈ ਪੰਜਾਬ ਦਾ ਪ੍ਰਧਾਨ ਖਵਾਉਂਦਾ, ਕੋਈ ਕੁਛ ਖਵਾਉਂਦਾ ਹੈਗਾ, ਉਹਨਾਂ ਦੀ ਪ੍ਰਤੀਕਿਰਿਆ ਕੀ ਹੁੰਦੀ ਹੈ ਇਹਨਾਂ ਦੀ ਇਸ ਸਟੇਟਮੈਂਟ ਤੋਂ ਬਾਅਦ, ਉਹ ਵੀ ਆਉਂਦੇ ਦਿਨਾਂ 'ਚ ਆਪਾਂ ਦੇਖ ਲੈਣਾ, ਸਾਰਾ ਕੁਝ ਸਾਹਮਣੇ ਆ ਜਾਣਾ ਜੀ। ਧੰਨਵਾਦ।